सत श्री अकाल, मैं सुखमंदर कौर लेके हाजिर हैं। एक वड्डी खबर तुसी सुन रहे हो आज न्यूज़ वाला। आईफोन वरतण वाले सावधान, इंज हो रही रिकॉर्डिंग। iOS दियां कई चहेतियां एप्स यूजर्स नूं बिना दस्से उन्हां दे स्क्रीन टैब ते ਸਵਾਈਪਸ ਦੀ ਰਿਕਾਰਡਿੰਗ ਕਰ ਰਹੀਆਂ ਹਨ। ਇਹਨਾਂ ਵਿੱਚ ਐਕਸਪੀਡੀਆ, 에ਅਰ ਕੈਨੇਡਾ, hostel.com ਤੇ ਹੋਲਿਸਟਰ ਸਮੇਤ ਕਈ ਐਪਸ ਸ਼ਾਮਲ ਹਨ। ਹਾਲਾਂਕਿ ਐਪਲ ਹਮੇਸ਼ਾ ਤੋਂ ਖੁਦ ਨੂੰ ਹੀ ਸੁਰੱਖਿਆ ਤੇ ਨਿਜਤਾ ਦੇ ਚੈਂਪੀਅਨ ਵਜੋਂ ਪੇਸ਼ ਕਰਦਾ ਆਇਆ ਹੈ। ਟਰੈਕ ਕਰੰਚ ਦੀ ਵੀਰਵਾਰ ਦੀ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਉਕਤ ਆਈਫੋਨ ਐਪਸ ਯੂਜ਼ਰ ਨੂੰ ਬਗੈਰ ਦੱਸੇ ਗੁਪਚੁਪ ਤਰੀਕੇ ਨਾਲ ਉਹਨਾਂ ਦੇ ਫੋਨ ਵਿੱਚੋਂ ਜਾਣਕਾਰੀ ਇਕੱਠੀ ਕਰ ਰਹੇ ਹਨ ਕਿ ਤੁਸੀਂ ਕਿਸ ਤਰੀਕੇ ਨਾਲ ਇਹਨਾਂ ਦਾ ਇਸਤੇਮਾਲ ਕਰ ਰਹੇ ਹੋ। ਇੱਥੋਂ ਤੱਕ ਕਿ ਇਹਨਾਂ ਵਿੱਚ ਕੁਝ ਐਪਸ ਕੁਝ ਨਿਸ਼ਚਿਤ ਚੀਜ਼ਾਂ ਨੂੰ ਲੁਕਾਉਣ ਲਈ ਬਣੀਆਂ ਹਨ, ਪਰ ਬਜਾਏ ਇਸ ਦੇ ਇਹ ਅਣਜਾਣੇ ਵਿੱਚ ਸੰਵੇਦਨਸ਼ੀਲ ਡੇਟਾ ਉਜਾਗਰ ਕਰ ਰਹੀਆਂ ਹਨ। ਸੋ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸੁਣਦੇ ਰਹੋ aznewswala.com।